ਇਹਨਾਂ ਦੇ। ਹਾਂਜੀ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਰਿਵਰ ਸਾਈਡ ਇੱਕ ਵਾਰ ਫੇਰ ਪਹੁੰਚ ਚੁੱਕੇ ਹਾਂ ਤੇ ਅੱਜ ਆਪਣਾ ਇੱਥੇ ਫਾਇਰ ਵਰਕਸ ਦਾ ਪ੍ਰੋਗਰਾਮ ਆ ਜਿਹੜਾ ਕਿ ਰਾਤ ਨੂੰ ਹੋਣਾ ਆ 10:30 ਵਜੇ, ਹਜੇ ਹੋਏ ਆ ਸ਼ਾਮ ਦੇ 7:30। ਬਾਕੀ ਜਦੋਂ ਤੁਹਾਨੂੰ ਫਾਇਰ ਵਰਕਸ ਹੋਊਗੇ ਉਦੋਂ ਦਿਖਾਵਾਂਗੇ। ਤੇ ਇੱਕ ਵਾਰ ਹੁਣ ਆਪਾਂ ਫੇਰ ਮੇਲੇ ਤੇ ਜਾ ਰਹੇ ਹਾਂ, ਮੁਕੇਸ਼ ਉੱਥੇ ਵੀ ਵਿਊ ਦਿਖਾਵਾਂਗੇ। ਮੁਕੇਸ਼ ਇੰਨਾ ਐਕਸਾਈਟਡ ਸੀਗਾ, ਇਹ ਸ਼ਾਮ ਨੂੰ 5 ਵਜੇ ਆ ਕੇ ਇੱਥੇ ਬਹਿ ਚੁੱਕਿਆ ਆ, ਕਹਿੰਦਾ ਮੈਂ ਜਾ ਕੇ ਫਾਇਰ ਵਰਕਸ ਦੇਖਣੇ ਆ। ਹਾਂਜੀ, ਤੇ ਇੱਕ ਵਾਰ ਫਿਰ ਤੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਿਮਰਨਜੀਤ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਆ ਤੇ ਹੁਣ ਆਪਾਂ ਅੱਗੇ ਵਧਦੇ ਹਾਂ ਵਲੌਗ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਆ। ਬਾਕੀ ਜੀ ਸਾਡੇ ਪਿੱਛੇ ਦੇਖ ਸਕਦੇ ਆ ਕਿੰਨੀ ਰੌਣਕ ਲੱਗੀ ਹੋਈ ਆ, ਬਹੁਤ ਸਾਰੇ ਲੋਕੀ ਆਏ ਹੋਏ ਆ। ਉਹ ਵੈਦਰ ਵੀ ਬਹੁਤ ਵਧੀਆ ਹੋ ਰਿਹਾ, ਸੂਰਜ ਛਿਪ ਰਿਹਾ। ਬਾਕੀ ਤੁਸੀਂ ਉਹ ਪਿੱਛੇ ਬਿਲਡਿੰਗਸ ਵੀ ਦੇਖ ਸਕਦੇ ਆ ਜੀ, ਉਹ ਮਾੜੀਆਂ ਜਿਹੀਆਂ ਬਿਲਡਿੰਗਾਂ ਦਿਖਾਓ ਕੈਮਰਾਮੈਨ ਸਾਹਿਬ। ਹਾਂਜੀ, ਉਹ ਰੈਸਟੋਰੈਂਟਸ ਦੀਆਂ ਬਿਲਡਿੰਗਾਂ। ਬਾਕੀ ਰੋਡ ਸਾਰੇ ਅੱਜ ਬਲੌਕ ਕੀਤੇ ਗਏ ਆ ਪੁਲਿਸ ਵਾਲਿਆਂ ਨੇ, ਸੋ ਕਾਰ ਪਾਰਕਿੰਗ ਸਭ ਪਿੱਛੇ ਹੀ ਆ। ਸੋ ਅਸੀਂ ਵੀ $15 ਅੱਜ ਪੇ ਕਰਕੇ ਕਾਰ ਪਾਰਕਿੰਗ 'ਚ ਕਾਰ ਖੜੀ ਕੀਤੀ ਆ। ਬਾਕੀ ਦਿਨਾਂ 'ਚ ਫ੍ਰੀ ਹੁੰਦੀ ਆ 6 ਵਜੇ ਤੋਂ ਬਾਅਦ, ਜਦ ਕਿ 7:30 ਹੋ ਚੁੱਕੇ ਆ ਤੇ ਅਸੀਂ $15 ਦੀ ਪਾਰਕਿੰਗ ਦਿੱਤੀ ਆ। ਬਾਕੀ ਜੀ ਹੁਣ ਅੱਗੇ ਵਧਦੇ ਆ ਤੇ ਤੁਹਾਨੂੰ ਅੱਗੇ ਦਿਖਾਉਂਦੇ ਆ। ਚਲੋ ਜੀ। ਹਾਂਜੀ ਜੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਜਿੱਥੇ ਮੇਲਾ ਲੱਗਾ। ਇੱਥੋਂ 5 ਮਿੰਟ ਦੀ ਵਾਕ ਆ, ਇਹ ਰਿਵਰ ਸਾਈਡ ਦੇ ਦੂਜੇ ਪਾਸੇ ਮੇਲਾ ਲੱਗਾ ਤੇ ਆਪਾਂ ਦੂਜੇ ਐਂਡ ਤੇ ਸੀਗੇ। ਸੋ ਉੱਥੇ ਜਾ ਕੇ ਤੁਹਾਨੂੰ ਇੱਕ ਵਾਰ ਵਿਊ ਦਿਖਾਉਂਦੇ ਆ। ਉੱਧਰ ਜ਼ਿਆਦਾ ਰੌਣਕ ਆ ਤੇ ਬਾਕੀ ਕੌਫੀਆਂ ਲਈਆਂ ਸੀ ਆਪਾਂ ਟਿਮ ਹੋਟਲ ਤੋਂ, ਇਹ ਕਿ ਮੇਰੀ ਫੇਵਰੇਟ ਕੌਫੀ ਆ। ਤੇ ਸਿਮਰਨਜੀਤ ਸਿੰਘ ਜੀ ਦੀ ਵੀ ਕਿਹੜੀ ਕੌਫੀ ਹੈ ਸਿਮਰਨਜੀਤ ਦੀ, ਇੱਕ ਵਾਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ। ਵੈਨੀਲਾ ਆਈਸ ਕੌਫੀ, ਡਬਲ ਕਰੀਮ ਡਬਲ ਸ਼ੂਗਰ। ਹਾਂਜੀ, ਇਹ ਗਰਮੀਆਂ 'ਚ ਮਤਲਬ ਫੇਵਰੇਟ ਕੌਫੀ ਹੈ ਮੇਰੀ। ਤੇ ਬਾਕੀ ਸਿਮਰਨਜੀਤ ਸਿੰਘ ਉਹਨਾਂ ਨੂੰ ਪਤਾ ਨਹੀਂ ਪਸੰਦ ਆ ਕਿ ਨਹੀਂ। ਅੱਜ ਇਹਨਾਂ ਨੇ ਪਹਿਲੀ ਵਾਰ ਪੀਤੀ ਤੇ ਇਹਨਾਂ ਨੂੰ ਵੀ ਪਸੰਦ ਆਈ ਹੈ। ਮੈਂ ਤਾਂ ਅੱਜ ਪਹਿਲੀ ਵਾਰੀ ਗਿਆ ਟਿਮ ਤੇ ਵੀ। ਟਿਮ ਤੇ ਹੀ ਵੜਿਆ ਰਹਿੰਦਾ, ਟਿਮ ਤੇ ਕੰਮ ਵੀ ਕਰਦਾ ਸੀ ਪਹਿਲਾਂ, ਝੂਠ ਬੋਲ ਰਿਹਾ। ਚੱਲ ਠੀਕ ਹੈ। ਲਓ ਜੀ ਮਿੱਤਰੋ, ਤੁਸੀਂ ਦੇਖ ਸਕਦੇ ਕਿੰਨੀ ਚਹਿਲ ਪਹਿਲ ਆ, ਪੂਰਾ ਆਪਣਾ ਰਿਵਰ ਸਾਈਡ ਭਰਿਆ ਹੋਇਆ ਆ। ਹਵਾ ਵੀ ਬਹੁਤ ਤੇਜ਼ ਚੱਲ ਰਹੀ ਹੈ ਤੇ ਅੱਜ ਜੂਨ ਮਹੀਨੇ 'ਚ ਵੀ ਠੰਡ ਆ। ਲੋਕਾਂ ਨੇ ਕਈਆਂ ਨੇ ਤਾਂ ਪਾਏ ਸ਼ਾਰਟ ਤੇ ਕਈ ਬੰਦਿਆਂ ਨੇ ਆਪਣੇ ਪਾਈਆਂ ਹੋਈਆਂ ਜੈਕਟਸ। ਸੋ ਆਪਣੇ ਆਪਣੇ ਹਿਸਾਬ ਨਾਲ ਜਿਹਨੂੰ ਠੰਡ ਲੱਗ ਰਹੀ ਉਹਨੇ ਜੈਕਟ ਪਾਈ ਹੈ ਤੇ ਜਿਹਨੂੰ ਗਰਮੀ ਲੱਗ ਰਹੀ ਉਹਨੇ ਗਰਮੀ ਵਾਲੇ ਕੱਪੜੇ ਪਾਏ ਆ। ਬਾਕੀ ਵਿਊ ਵੀ ਬਹੁਤ ਸੋਹਣਾ ਆ ਤੇ ਵੈਦਰ ਵੀ ਬਹੁਤ ਸੋਹਣਾ ਆ, ਬਹੁਤ ਚਹਿਲ ਪਹਿਲ ਆ ਜੀ, ਬਹੁਤ ਜ਼ਿਆਦਾ। ਓਹੋ, ਪਾਣੀ ਦਾ ਰੰਗ ਦੇਖੋ ਜੀ, ਬਲੂ। ਬਾਕੀ ਪਾਣੀ ਦਾ ਰੰਗ ਆ ਇੱਥੇ ਥੋੜ੍ਹੇ ਜਿਹੇ ਆਪਣੇ ਜਹਾਜ਼ ਵਗੈਰਾ ਨਾਲ ਪ੍ਰਮੋਸ਼ਨਾਂ ਵੀ ਕਰ ਰਹੇ ਆ ਆਪਣੀਆਂ ਕੰਪਨੀਆਂ ਦੀਆਂ। ਬੈਨਰ 'ਚ ਲੈ ਕੇ ਜਾ ਰਹੇ ਆ ਹਵਾ ਦੇ ਵਿੱਚ। ਕੈਮਰੇ 'ਚ ਤਾਂ ਸ਼ਾਇਦ ਕੈਪਚਰ ਨਹੀਂ ਹੋ ਰਿਹਾ, ਬਟ ਅੱਖਾਂ ਨਾਲ ਫਿਰ ਵੀ ਮਾੜਾ ਮੋਟਾ ਪੜ੍ਹ ਹੋ ਰਿਹਾ। ਲਿਖਿਆ ਹੈ ਟਵਿਨਸ ਆਟੋ ਸੇਲਸ। ਸੋ ਇਹ ਕਾਰਾਂ ਦੀ ਪ੍ਰਮੋਸ਼ਨ ਕਰ ਰਹੇ ਆ। ਬਹੁਤ ਚਹਿਲ ਪਹਿਲ ਆ ਜੀ। Okay, this one's gonna be hard. I'm gonna juggle the clubs like this, okay, buddy? Can you see the hole? No, shoot, no, back up, get it, quick! Sorry, toss it up, toss it up. Toss it up. It's less impressive when I drop it. It's okay, back up. Can you see the hole that I'm making in the club juggling pattern? It's where my hand is, not where my stomach is. It's over here. Look over here, right there. Yeah, see that? Okay, throw that club, makes 2.5 full rotations and lands neck first. Right there, back up, okay? Right there, I mean, but just make sure you're aiming here, okay? It's gonna be fun. Just don't aim here. What do you mean where? Here, right here, okay? Yeah. Also not here. Okay, Beckham? Focus, yeah? Here. Just take your time, Beckham. Time it out. But at the same time, please hurry up, this is difficult. Or not, you can tease me, that's good too. Perfect, great job, Beckham, yeah! I feel like a lot of that applause is for me. Can we get a big clap and cheer for Beckham? He did a great job. Yeah? Good job, man. There we go. Okay. All right, back to me. A couple quick tricks. That way I'm all warmed up for the knives in a minute. Check it out. Under the arm like that. Back into this arm like that. Kind of go back. And then forth. Spin one around my right hand like that. Cross my arms over like that. Eye contact. Waiting patiently for applause. ਲਓ ਜੀ ਮਿੱਤਰੋ, ਆਪਾਂ ਇੱਕ ਵਾਰ ਫੇਰ ਦੁਬਾਰਾ ਪਹੁੰਚ ਚੁੱਕੇ ਹਾਂ ਵਿੰਡਸਰ ਮੇਲੇ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਆ ਅੱਜ ਫੇਰ ਅੱਜ ਤਾਂ ਬਹੁਤ ਜ਼ਿਆਦਾ ਰੌਣਕ ਆ, ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਚਹਿਲ ਪੈ ਲਿਆ। ਬਾਕੀ ਦੇਖਦੇ ਆ ਅੱਜ ਕਿਹੜੀਆਂ ਰਾਈਡਸ ਆਪਾਂ ਲੈਂਦੇ ਆ ਤੇ ਬਾਕੀ ਤੁਹਾਨੂੰ ਵੀ ਵਿਊ ਦਿਖਾਉਂਦੇ ਆ, ਨਾਲ ਮਜ਼ਾ ਕਰਾਉਂਦੇ ਆ। ਚਲੋ ਵੱਧਦੇ ਆ ਜੀ ਅੱਗੇ ਨੂੰ। ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਵਾਰੀ ਫੇਰ ਆ ਚੁੱਕੇ ਆ ਜੀ ਮੇਲੇ ਤੇ, ਕੈਨੇਡਾ ਦੇ ਮੇਲੇ ਦੇ। ਮੁਕੇਸ਼ ਜਿੱਦ ਕਰਦਾ ਸੀ, ਕਹਿੰਦਾ ਆਪਾਂ ਚੰਡੋਲ ਤੇ ਜਾਣਾ ਆ। ਸੋ ਆਪਾਂ ਇੱਕ ਵਾਰੀ ਫੇਰ ਟਿਕਟਾਂ ਲੈ ਲਈਆਂ ਆਪਾਂ ਮਿੱਤਰੋ, ਇੱਕ ਵਾਰੀ ਫੇਰ ਕੂਪਨ ਲੈ ਚੁੱਕੇ ਆ, ਮੇਲੇ 'ਚ ਪਹੁੰਚ ਚੁੱਕੇ ਆ ਤੇ $55 ਦੇ ਸੇਮ ਆਪਾਂ 40 ਕੂਪਨ ਲੈ ਚੁੱਕੇ ਆ ਤੇ ਹੁਣ ਆਪਾਂ ਜਾ ਰਹੇ ਆ ਚੰਡੋਲ 'ਚ। ਜਿਹੜੇ ਝੂਲੇ ਆਪਾਂ ਉਸ ਦਿਨ ਨਹੀਂ ਲਏ ਸੀ ਉਹ ਆਪਾਂ ਅੱਜ ਉਹ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਜਾ ਰਹੇ ਆ ਚੰਡੋਲ 'ਚ
ਜਿੱਥੇ ਕਿ ਹਜੇ 50 ਤੋਂ 60 ਬੰਦੇ ਲਾਈਨ 'ਚ ਲੱਗੇ ਹੋਏ ਆ। ਬਾਕੀ ਇੱਧਰ ਦੇਖੋ ਜੀ, ਇੱਥੇ ਵੀ ਜਾਵਾਂਗੇ ਇਸ ਤੋਂ ਬਾਅਦ। ਓਹੋ ਇੱਧਰ ਜਾਵਾਂਗੇ, ਸਭ ਤੋਂ ਪਹਿਲਾਂ ਝੰਡੋਲ 'ਤੇ ਜਾਵਾਂਗੇ। ਹੁਣ ਆਪਾਂ ਝੰਡੋਲ ਦੀ ਲਾਈਨ 'ਚ ਲੱਗ ਚੁੱਕੇ, ਜਾਣਾ ਆ ਉੱਚ ਵੀ ਜਾਣਾ ਆ ਕਲੀਜਾ ਬਾਹਰ ਕੱਢਣਾ ਅੱਜ ਵੀ। ਲਓ ਜੀ ਮਿੱਤਰੋ, 4 ਕੁਪਨ ਦੀ ਰਾਈਡ ਆ। ਸੋ ਫਾਈਨਲੀ 15 ਮਿੰਟ ਲਾਈਨ 'ਚ ਲੱਗਣ ਤੋਂ ਬਾਅਦ ਬਾਰੀ ਆਉਣ ਜਾ ਰਹੀ ਆ। ਬਾਕੀ ਉੱਪਰ ਪਹੁੰਚ ਕੇ ਉੱਪਰੋਂ ਵੀ ਵਿਊ ਕੈਪਚਰ ਕਰਾਂਗੇ। ਲਓ ਜੀ ਮਿੱਤਰੋ, ਫਾਈਨਲੀ 15 ਤੋਂ 20 ਮਿੰਟ ਦੀ ਵੇਟਿੰਗ ਤੋਂ ਬਾਅਦ ਸਾਨੂੰ ਝੰਡੋਲ 'ਚ ਸੀਟ ਮਿਲ ਗਈ ਆਖਿਰਕਾਰ, ਰੱਬ ਦੀ ਕਿਰਪਾ ਦੇ ਨਾਲ। ਵਿਊ ਦੇਖੋ ਜੀ, ਕਿਆ ਵਿਊ ਆ ਜੀ। ਬਾਕੀ ਤੁਸੀਂ ਆ ਦੇਖ ਸਕਦੇ ਆ, ਸਿਮਰਨਜੀਤ ਸਿੰਘ ਜੀ ਬੈਠੇ ਆਪਣੇ ਮੂਹਰੇ। ਇਹ ਦੋ ਬੰਦੇ ਹੀ ਬਿਠਾ ਰਹੇ ਆ। ਤੇ ਬਾਕੀ ਤੁਹਾਨੂੰ ਲਾਈਨ ਦਿਖਾਉਂਦੇ ਇੱਕ ਵਾਰ, ਇਹ ਜ਼ੂਮ ਕਰਕੇ। ਉਹ ਦੇਖੋ ਜੀ ਲਾਈਨ ਕਿੰਨੀ ਲੰਬੀ ਆ, ਇੱਥੇ ਤੱਕ ਝੰਡੋਲ ਦੀ ਲਾਈਨ ਆ। ਕਿਆ ਨਜ਼ਾਰੇ ਆ ਜੀ, ਕਿਆ ਵਿਊ ਆ। ਆਹ ਸੀਜ਼ਰ ਦੀ ਬਿਲਡਿੰਗ ਆਪਣੀ। ਹਾਂਜੀ ਕੀ ਕਹਿਣਾ ਚਾਹੋਗੇ ਜੀ ਦਰਸ਼ਕਾਂ ਨੂੰ? ਜੀ ਡਰ ਲੱਗਦਾ ਪਿਆ ਜੀ। ਡਰ ਕੇ ਆਗੇ ਜੀਤ ਹੈ, ਥੰਬਸ ਅਪ। ਆਪਾਂ ਮਾਊਂਟੇਨ ਡਿਊ ਪੀ ਕੇ ਆਏ ਆ। ਉਹ ਦੇਖੋ ਜੀ, ਇਹਦਾ ਮੂੰਹ ਫੇਰ ਉੱਡ ਰਿਹਾ ਅੱਜ ਫੇਰ ਕਲੇਜੀ ਇਹਦੀ ਬਾਹਰ ਨੂੰ ਆਉਣੀ ਆ। ਕਲੇਜਾ ਜੋ ਵੀ ਇਹਦੀ, ਵੈਸੇ ਕਲੇਜਾ ਤਾਂ ਹੈ ਨਹੀਂ, ਕਲੇਜੀ ਆ। ਉਹ ਛਿਪੜੇ ਕਿੰਨੇ ਸਾਰੇ ਕਲੇਜੇ। ਬਾਕੀ ਤੁਸੀਂ ਚਹਿਲ ਪਹਿਲ ਇੱਥੋਂ ਦੇਖੋ ਜੀ, ਥੱਲਿਓਂ ਤਾਂ ਦਿਖਦਾ ਹੀ ਨਹੀਂ। ਇੰਨਾ ਰਸ਼ ਆ ਜਿੱਦਾਂ ਅੱਜ ਸ਼ਾਮ ਤਾਂ ਹੋਈ ਗਈ ਆ, 9 ਤਾਂ ਵੱਜ ਹੀ ਚੁੱਕੇ ਆ, 8:40 ਮਿੰਟ ਹੋ ਗਏ ਆ। ਸੋ ਜਦੋਂ ਫਾਇਰ ਵਰਕਸ ਸ਼ੁਰੂ ਹੋਣਗੇ ਫਿਰ ਫਾਇਰ ਵਰਕਸ ਦੇਖਾਂਗੇ। ਸੈਂਡ ਕੀ ਕਰਨੀ ਆ। ਓਹੋ ਜੀ, ਕਿਆ ਚਹਿਲ ਪਹਿਲਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਜੀ। ਉਹ ਆਪਣਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੈਸਟਰਨ ਬ੍ਰਿਜ ਆ ਜੀ। ਇੱਧਰ ਆਪਣੀ ਆ ਜਿਹੜੀ ਰਾਈਡ ਕੈਨਨ ਬੋਲ, ਜਿਹੜੀ ਕਿ ਆਪਣਾ ਲਾਸਟ ਸੰਡੇ ਲੈ ਕੇ ਗਏ ਸੀ ਆਪਾਂ, ਮੰਡੇ। ਬਾਕੀ ਆ ਦੇਖੋ ਜੀ, ਇਸ ਤੋਂ ਬਾਅਦ ਆਪਾਂ ਸ਼ਿਫਟ ਵੀ ਜਾਣਾ ਆ, ਪਤਾ ਨਹੀਂ ਕੀ ਨਾਮ ਲਿਖਿਆ ਹੋਇਆ ਵੈਸੇ। ਓਹੋ ਜੀ, ਕਿਆ ਬਾਤ ਹੈ। ਕੁਛ ਨਹੀਂ ਤੇਜ਼ ਹੋਇਆ, ਐਵੇਂ ਡਰੀ ਨਾ ਜਾਇਆ ਕਰ। ਓ ਹੋ ਚਿਹਰੇ ਦਾ ਰੰਗ ਉੜਦਾ ਹੋਇਆ। ਓ ਹੋ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਓਹ ਚਿਹਰੇ ਦਾ ਰੰਗ ਉੜਦਾ ਹੋਇਆ ਮੁੰਡੇ ਦਾ। ਯੋ ਬ੍ਰਾਊਨ ਬॉयਜ਼, ਬ੍ਰਾਊਨ ਮੁੰਡੇ। ਓਹੋ ਚਲੋ ਜੀ, ਹੁਣ ਥੋੜੀ ਵੀਡੀਓ ਬੰਦ ਕਰਕੇ ਇੰਜੋਏ ਲਿਆ ਜਾਵੇ ਰਾਈਡ ਦਾ। ਜਦੋਂ ਅਗਲੀ ਰਾਈਡ 'ਚ ਜਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ। ਲਓ ਜੀ ਮਿੱਤਰੋ, 10 ਵੱਜ ਚੁੱਕੇ ਰਾਤ ਦੇ, ਤੇ ਇੱਕ ਜਹਾਜ਼ ਆਇਆ ਅਮਰੀਕਾ ਦਾ ਝੰਡਾ ਲੈ ਕੇ। ਤੇ ਆਈ ਹੋਪ ਤੁਹਾਨੂੰ ਦਿਖ ਰਿਹਾ ਹੋਵੇ। ਨਹੀਂ ਦਿਖ ਰਿਹਾ, ਮੈਨੂੰ ਹੀ ਨਹੀਂ ਦਿਖ ਰਿਹਾ। ਤੇ ਇੱਕ ਉਹ ਦੂਜਾ ਜਹਾਜ਼ ਆ, ਉਹ ਆਪਣਾ ਕੈਨੇਡਾ ਦਾ ਝੰਡਾ ਲੈ ਕੇ ਘੁੰਮ ਰਿਹਾ। ਸੋ ਆਈ ਹੋਪ ਬਹੁਤ ਜਲਦ ਵੱਜਣ ਵਾਲਾ ਹੀ ਆ ਪਟਾਕੇ। ਫਾਇਰ ਵਰਕ ਸਟਾਰਟ ਹੋਣ ਵਾਲਾ ਹੀ ਆ ਆਪਣੇ ਮੋਰੇ ਬਿਲਡਿੰਗਸ। ਬਾਕੀ ਇੱਕ ਵਾਰ ਤੁਸੀਂ ਦੇਖ ਸਕਦੇ ਆ ਵੀ ਕਿੰਨਾ ਕੁ ਜ਼ਿਆਦਾ ਰਸ਼ ਆ, ਕਿੰਨੀ ਜ਼ਿਆਦਾ ਭੀੜ ਹੋ ਚੁੱਕੀ ਆ ਆਪਣੇ ਰੀਵਰ ਸਾਈਡ ਦੇ ਉੱਤੇ, ਆਪਣਾ ਸੀਜ਼ਰ ਮੋਰੇ। ਲੋ ਜੀ, ਕੈਨੇਡਾ ਦਾ ਝੰਡਾ ਜਾ ਰਿਹਾ ਆ, ਚੀਕਾਂ ਮਾਰ ਰਿਹਾ ਲੋਕੀ ਗੋਰੇ। ਆਈ ਹੋਪ ਤੁਹਾਨੂੰ ਦਿਖ ਰਿਹਾ ਹੋਵੇ। ਤੁਹਾਡੇ ਫੋਨ ਆਉਂਦੇ ਰਹੇ, ਤੁਸੀਂ ਦੱਸਿਆ ਨਹੀਂ ਹੈਗੇ। ਹਾਂ ਓਕੇ, ਸਮਝਾ ਮੈਂ। ਲਓ ਜੀ ਮਿੱਤਰੋ, ਹੁਣ ਅਮਰੀਕਾ ਦਾ ਝੰਡਾ ਲੈ ਕੇ ਜਾ ਰਿਹਾ ਜਹਾਜ਼। ਇਹ ਦੂਜਾ ਜਹਾਜ਼ ਆ, ਕੈਨੇਡਾ ਵਾਲਾ ਲੰਘ ਗਿਆ ਆ। ਤੇ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਮੈਂ ਤੁਹਾਨੂੰ, ਬੜੀ ਜਿਹੀ ਬ੍ਰਾਈਟਨੈਸ ਚੱਕਦੇ ਆ। ਆਈ ਹੋਪ ਕਿ ਤੁਹਾਨੂੰ ਦਿਖ ਰਿਹਾ ਹੋਵੇ। ਲਓ ਜੀ, ਹਵਾ ਜ਼ਿਆਦਾ ਚੱਲਣ ਕਰਕੇ ਝੰਡਾ ਮੁੜ ਗਿਆ ਆ।
ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ। ਆਹ ਡਸਟਬਿਨ ਤੇ ਚੜ ਚੁੱਕੇ ਆ ਜੀ ਸ਼ਰਾਰਤੀ ਬੱਚੇ, ਸ਼ਰਾਰਤਾਂ ਕਰ ਰਹੇ ਜੀ। ਇਹ ਆਪਣੇ ਇੰਡੀਅਨ ਦੀ ਹੈ, ਸ਼ਰਾਰਤਾਂ ਕਰ ਰਹੇ। ਪਟਾਕੇ ਤਾਂ ਹਜੇ ਜੀ ਵੱਜਣੇ ਵੀ ਨਹੀਂ ਸ਼ੁਰੂ ਹੋਏ, ਐਵੇਂ ਹੀ ਚੀਕਾਂ ਮਰੀ ਜਾਂਦੇ ਆ।